हाँ जी वेलकम है तुहाडे सारयां दा एक बार फिर अपने चैनल ते नवी वीडियो दे विच। ते अज दी वीडियो बड़ी इंटरेस्टिंग करांगे जिदे विच कि तुसी कमेंटां विच कई बार पुछया भी आ, पहलां भी ते हुण भी कई कमेंट आया भी इह किहड़ा मॉडल आ ते किहड़ा इहदा सलेंसर पाया होया, किहड़ा एग्जोस्ट आ, किवें पटाका वजदा इहदे ते, किवें किवें तुसी मोडिफिकेशन कीती होई है, सारे डाउट तुहाडे क्लीयर करांगे। स्टैप बाय स्टैप चलांगे आपां ते वीडियो नूं एंड तक जरूर वेखिओ। जे तुसी विच स्किप करती तुहानूं नहीं कुछ पता लगना क्योंकि कल्ला कल्ला मकैनिज़म दे नाल आपां गल करांगे। हाँ जी, सो सब तो पहला आपां तुहाडा डाउट क्लीयर कर दीए भी ये अपना BS4 बुलट आ, क्लासिक 350 CC आ, देख सकते हो तुसी। तो ये 2019 मॉडल, आप 2019 दे मतलब लास्ट की परचेज आई थी, 2019 मॉडल ही वजदा। तो जिहड़े हुण आ रहे बुलट मार्केट के BS6 ने, भावें वह क्लासिक हो गए भावें स्टैंडर्ड, तो जिहड़े इस तों पहलां आंदे सी मतलब कि ये BS4 आ जिहड़े हुण चलते पे वह BS6 ने, तो जिहड़े इस तों पहलां आंदे सी वह BS3 चलते पे सी। जिन्ने आपां पुराने कह दईए ओल्ड मॉडल बुलट हुंदे आ वह सारे BS3 सी, फिर ये 4 आया, इस तों बाद चो 5 नहीं कढ़िया उन्होंने, सो इस तों बाद चो भारत स्टेज जिहड़ी अपनी आ 6 आ गई। ठीक है, हुण गड्डियां भी सारियां BS6 ने ट्रैक्टरां तक। तो यह हो गया पहला डाउट तुहाडा क्लीयर। दूजे डाउट ये क्लीयर करते हैं भी पटाका इहदा वजदा किवें आ, सो इहदे लई किते ना किते आपां नूं इहदी मकैनिज़म समझण की जरूरत आ। जो तक आपां नूं मकैनिज़म का नहीं पता लगेगा आपां नहीं समझ पावांगे भी पटाका वजदा किवें आ। यही भावें तुसीं BS3 का ला लो, 4 का ला लो, भावें 6 का ला लो, सेम मकैनिज़म रहिंदा हरेक बुलट विच पटाका मारन दा, भावें क्लासिक आ भावें दूजा स्टैंडर्ड हो गया अपना, भावें 500 CC आ ते भावें 350। ठीक आ, सब तो पहला आ देखो जी, ये सिलेंसर इहदा नाल दा आ जिहड़ा आपां स्टोक सिलेंसर जिहनूं कह दिंदे आ। इह बैंड आ, इहनूं आपां डी बैंड कह दिंदे आ क्योंकि डी दी शेप च बणिया हुंदा। ते जिहड़ा इह पिया होया आपां इहदे दिखा दिंदे आ, इह तुहानूं सी बैंड आ। ठीक आ, आ उत्ते दे रैप चढ़ाया होया, इह सी बैंड आ, देखो सी दी शेप च बणिया होया। ते जिहड़ा अगे इहदा सिलेंसर आ गया, इह फ्री फ्लो आ जिहनूं आपां पंजाबी सिलेंसर भी कह दिंदे आ जां फिर शॉर्ट बोटल भी कह दिंदे आ। ते इहदे अंदर कोई जाली, कोई फिल्टर, कोई मतलब कुछ नहीं हुंदा, खाली हुंदा उत्थों लैके हैड तों। इह बैंड भी सारा खाली आ ते जिहड़ा सिलेंसर आ इह भी सारा खाली आ, इहदे अंदर किते कोई फिल्टर वगैरह कुछ नहीं हैगा। तो जिहड़ा स्टोक दे नाल आंदा है स्टोक सिलेंसर जिहनूं स्टोक एग्जोस्ट कह दिंदे आ, इहदे विच इत्थों लैके इत्थे तक हुंदा खाली, थल्ले तक इह सारी पाइप खाली हुंदी आ। ते इत्थे आ गया इहदा जिहड़ा फिल्टर जिहनूं कह दईए, ते इह हुंदा जी इत्थे दा फिल्टर इक। ते इस तों बाद चों जिहड़ा सिलेंसर आ गया अपने, इहदे विच वी फिल्टर हुंदे आ। तुहानूं इक वारी थर्डे पासे इहदे चंगी तरह दिखा दिंदे आ। इह आ देखो जिहड़े आ लगे होए आ, आ देखो आह लगे हुए आ, दो लगे हुए तुम देखते होने टिमकने जे, है ना, दो एक आते अंदर भी तीन सिलेंसर ने, सॉरी ये अंदर भी तीन फिल्टर आते हैं। तीन फिल्टर वो प्रैशर ही खत्म करते हैं, मतलब यदा अंदरों अंदर ही मतलब जी गैस होंगी अंदर अंदर ही खत्म हो जाती है, बाहर नहीं आने देंगे। तो आ बैंड के फिल्टर ने, ठीक है, तो करके जो स्टोक लगे होंगे ना तो आवाज़ आती है तो ना ही वजदा पटाका। तो ये लीगल सिलेंसर आ, मतलब ये सिलेंसर जे अपना लगे होगा बुलट के तो कोई चलान नहीं है यदा, तो ना ये पटाका मारता ना ये आवाज़ करता। यदि पहचान कितों होंगी भी ये लीगल आ, ये इतने कोड दिता हों, देखो यदि बिल्कुल कोड से जमा साइड पर, है ना, ये एक अपना सीरीयल नंबर दिता हों जिन्हों देख के पुलिस वाले पता लगता भी हाँ ये ओरिजिनल एजेंसी जो फिटिड आ। तो जोड़ा दूजा सिलेंसर आ तुम्हें वो दिखा दें, यदा सारा फ्री फ्लो बैंड आ, फ्री फ्लो सिलेंसर, ये किसी भी किसी पास भी कोई लिखा नहीं होगा, देखो बिल्कुल साफ होगा क्योंकि ये सारी पैप ही आ, खोखला आ बिल्कुल अंदरों खोखला आ। ठीक है, तो ये मैं फिट भी घरी किया सारा, तुम्हें वीडियो अगे आदि रहन गया उस मैं तुम्हें खोल के दिखा दूँगी फिट किमें होंगे कि आप चाबिया की लड़ होंगी, है ना, कि चीज़ की। तो वह ला के आप करता ये इंस्टॉल, पहली गल तो यह क्योंकि पटाका मारन वास्ते आपू फ्लो ज़्यादा वो चाहिए भी खाली निकल जाए क्योंकि वो जो हवा ही नहीं बाहर निकलनी हैगी इन्नी, तो फ्लो के ही पटाका वजना, फ्लो ही नहीं जो बनूगा तो फिर किमें पटाका वजूगा, है ना। सो पहला मकैनिज़म तो अपना यह हो गया भी आपां नूं सारा चेंज करना पैना, यह इलीगल आ, मैं रिकमेंड नहीं करता किसी नूं भी अपने बुलट दे लवाओ, यह चलान कट देता तो सीज़ तक हो सकता तुहाडा बुलट, है ना, क्योंकि ये सुप्रीम कोर्ट के ऑर्डर ने भी यह वॉइस पोल्यूशन ज़्यादा करता, है ना, तो करके बैंड नाल मतलब अपना पटाका वजदा, पहला मकैनिज़म यह हो गया। सो पहला मकैनिज़म तो अपना हो गया एग्जोस्ट का पूरे दे पूरे दा, ए भावें कि मर्जी मॉडल होवे, है ना, BS3 होवे, 4 होवे, 6 होवे, जां फिर स्टैंडर्ड होवे, क्लासिक होवे, ए सारयां दा सेम ही हुंदा, ए मकैनिज़म सेम ही रहना जदों तक तुहाडे ए वाला फ्री फ्लो सिलेंसर मतलब एग्जोस्ट ते बैंड पाइप सी ए नहीं लग जाएगी फ्री फ्लो, उदों तक तुहाडा बुलट पटाका नहीं मार सकता, उहदे नाल पटाका नहीं वजदा। ठीक है, पहला तुहानूं ए सारी चेंज करनी पैणी आ। हुण आ जाओ इहदे मेन मकैनिज़म ते जिहड़ा कि वर्क करदा बेसिकली पटाके लई। सो बेसिकली पटाका मारन वास्ते आपां नूं कादी जरूरत हुंदी आ बुलट नूं, मतलब मेन मकैनिज़म इहदे पिछे की वर्क करदा,
ਆਪਾਂ ਦੇਖੋ ਹੁਣ ਇੱਥੋਂ ਔਨ ਕਰ ਲਿਆ, ਠੀਕ ਆ, ਇਨੀਸ਼ੀਅਲ ਆਪਣਾ ਹੋ ਗਿਆ ਔਨ ਆ, ਨਿਊਟਰਲ ਤੁਹਾਨੂੰ ਸ਼ੋਅ ਕਰ ਰਿਹਾ ਹੈ ਨਾ। ਅਤੇ ਇਹ BS3 BS4 ਜਿੰਨੇ ਵੀ ਬੁਲਟ ਨੇ, ਕਲਾਸਿਕ ਹੋ ਗਏ ਜਾਂ ਫਿਰ ਬੁਲਟ ਹੋ ਗਏ, ਇਹਨਾਂ ਦਾ ਮਕੈਨਿਜ਼ਮ ਸੇਮ ਆ BS6 ਨੂੰ ਛੱਡ ਕੇ, ਠੀਕ ਆ। ਇਹਦੇ ਵਿੱਚ ਕਿਵੇਂ ਆ, ਇਹਦੇ ਵਿੱਚ ਆਪਾਂ ਜਦੋਂ ਇਹਨੂੰ ਸਟਾਰਟ ਕਰਦੇ ਹਾਂ ਬੁਲਟ, ਅਤੇ ਜਦੋਂ ਆਪਾਂ ਇਹ ਬੁਲਟ ਨੂੰ ਸਟਾਰਟ ਕਰਦੇ ਹਾਂ, ਇਹਦੇ ਜਿਹੜਾ ਕਾਰਬੋਰੇਟਰ ਵਿੱਚੋਂ ਤੇਲ ਆਪਣੇ ਇੰਜਨ ਨੂੰ ਪ੍ਰੋਵਾਈਡ ਕਰਦਾ, ਇਹ ਪਟਾਕਾ, ਪਟਾਕੇ ਦੀ ਪਟਾਕੇ ਪਿੱਛੇ ਕਾਰਨ ਇਹ ਵੀ ਪਟਾਕਾ ਉਦੋਂ ਵੱਧਦਾ ਜਦੋਂ ਤੇਲ ਇੰਜਨ ਨੂੰ ਤੇਲ ਪੂਰਾ ਮਿਲਦਾ ਹੁੰਦਾ, ਤਾਂ ਹੀ ਕਹਿੰਦੇ ਆ ਵੀ ਪਟਾਕਿਆਂ ਮਾਰ ਕੇ ਤੇਲ ਜ਼ਿਆਦਾ ਬੁਲਟ ਖਾਂਦਾ। ਉਹ ਆਹੀ ਪਿੱਛੇ ਕਿਤੇ ਨਾ ਕਿਤੇ ਕਾਰਨ ਆ ਵੀ ਬੁਲਟ ਜਦੋਂ ਪਟਾਕਾ ਮਾਰਦਾ ਤੇਲ ਪਿੱਛੋਂ ਚੱਕਦਾ, ਤੇਲ ਨਾਲ ਹੀ ਪਟਾਕਾ ਵੱਜਦਾ, ਠੀਕ ਆ। ਆਪਾਂ ਕਿਲਰ ਸਵਿੱਚ ਆ ਦੇਖੋ, ਆਹ ਕਿਲਰ ਸਵਿੱਚ ਆ, ਇਹਨੂੰ ਕਿਲਰ ਸਵਿੱਚ ਕਹਿ ਦਿੰਦੇ ਆ। ਇਹਨੂੰ ਆਪਾਂ ਜਦੋਂ ਔਨ ਕਰਦੇ ਹਾਂ, ਮਤਲਬ ਆਪਣਾ ਬੰਦ ਹੋ ਗਿਆ, ਠੀਕ ਆ, ਇੱਥੋਂ ਇੱਕ ਵਾਰੀ ਬੰਦ ਹੋਣ ਸਾਰ ਇੱਕ ਸਪਾਰਕ ਪ੍ਰੋਡਿਊਸ ਹੁੰਦਾ, ਕਿਉਂਕਿ BS6 'ਚ ਇੱਦਾਂ ਨਹੀਂ ਹੈਗਾ। BS6 'ਚ ਇੱਦਾਂ ਆ, BS6 ਵਿੱਚ ਇਗਨੀਸ਼ਨ ਆਪਣਾ ਜਦੋਂ ਤੱਕ ਔਨ ਰਹੂਗਾ ਉਦੋਂ ਤੱਕ ਹੀ ਮੋਟਰ ਲੱਗੀ ਹੋਈ ਆ, ਉਹਦੀ ਮੋਟਰ ਪੰਪ ਕਰਦੀ ਹੈ ਤੇਲ ਨੂੰ ਇੰਜਨ 'ਚ, ਇੰਜਨ ਫਿਰ ਅੱਗੇ ਸਪਾਰਕ ਪ੍ਰੋਡਿਊਸ ਕਰਕੇ ਅਤੇ ਪਟਾਕਾ ਜਨਰੇਟ ਕਰਦਾ, ਠੀਕ ਆ। ਇੰਜਨ ਦੇ ਹੱਥ ਹੀ ਹੁੰਦਾ ਸਾਰਾ, ਅਤੇ ਉਹੀ ਕਿਤੇ ਨਾ ਕਿਤੇ ਪਟਾਕਾ ਫਿਰ ਅੱਗੇ ਕੱਢਦਾ। ਅਤੇ ਜਦੋਂ ਆਪਾਂ BS6 'ਚ ਇਹ ਬਟਨ ਹੁੰਦਾ, ਇੱਦਾਂ ਨਹੀਂ ਵੀ ਇਹ ਬਟਨ ਨਹੀਂ ਹੈਗਾ, ਕਿਲਰ ਸਵਿੱਚ ਹੈ ਜ਼ਰੂਰ ਗਿਆ, ਜਦੋਂ ਆਪਾਂ ਇਹਨੂੰ ਦੱਬ ਦਿੰਦੇ ਹਾਂ ਅਤੇ ਉਹਦਾ ਸਾਰੀ ਬੱਤੀ ਗੁੱਲ ਹੋ ਜਾਂਦੀ, ਮਤਲਬ ਸਾਰਾ ਬੰਦ ਹੋ ਜਾਂਦਾ ਬੁਲਟ, ਠੀਕ ਆ। ਉਹ ਜਦੋਂ ਸਾਰਾ ਬੰਦ ਹੋ ਜਾਂਦਾ ਤਾਂ ਜਿਹੜੀ ਉਹਦੀ ਮੋਟਰ ਜਿਹੜੀ ਕਿ ਕਰੰਟ ਨਾਲ ਓਪਰੇਟ ਹੋ ਰਹੀ ਸੀ, ਬੈਟਰੀ ਦੇ ਕਰੰਟ ਨਾਲ, ਉਹ ਪੰਪ ਜਿਹੜਾ ਉਹਦਾ ਤੇਲ ਨੂੰ ਮਤਲਬ ਕਾਰਬੋਰੇਟਰ 'ਚੋਂ ਅੱਗੇ ਇੰਜਨ ਤੱਕ ਡਿਲੀਵਰ ਕਰ ਰਿਹਾ ਸੀ, ਉਹ ਨਾਲ ਦੀ ਨਾਲ ਕਿਤੇ ਨਾ ਕਿਤੇ ਉਹ ਵੀ ਬੰਦ ਹੋ ਜਾਂਦਾ। ਜਦੋਂ ਉਹ ਕਾਰਬੋਰੇਟਰ ਜਿਹੜਾ ਉਹ ਬੰਦ ਹੋ ਜਾਂਦਾ, ਮਤਲਬ ਪੰਪ ਨਹੀਂ ਕਰ ਪਾਉਂਦਾ ਅੱਗੇ ਤੇਲ ਨੂੰ, ਅਤੇ ਇੰਜਨ ਆਪਾਂ ਦਾ ਪਟਾਕਾ ਆਪਣੇ ਵੱਲੋਂ ਤਾਂ ਪੂਰਾ ਜ਼ੋਰ ਲਾ ਲਿਆ, ਪਰ ਜਿਹੜਾ ਤੇਲ ਅੱਗੇ ਨਹੀਂ ਆ ਰਿਹਾ ਉਹ ਤੇਲ ਨਾਲ ਹੀ ਪਟਾਕਾ ਵੱਜਣਾ। ਜਦੋਂ ਇੰਜਨ 'ਚ ਤੇਲ ਹੀ ਨਹੀਂ ਆ ਰਿਹਾ, ਉਹ ਪਟਾਕਾ ਕਿਵੇਂ ਵੱਜੂਗਾ, ਹੈ ਨਾ, ਉਹ ਪਟਾਕਾ ਤੁਹਾਡਾ ਨਹੀਂ ਵੱਜੂਗਾ। BS6 'ਚ ਤਾਂ ਹੀ ਮੇਨ ਆਹੀ ਗੱਲ ਆ ਵੀ ਪਟਾਕਾ ਨਹੀਂ ਵੱਜਦਾ, ਜਿੰਨੇ ਮਰਜ਼ੀ ਪੰਗੇ ਲੈ ਲਓ, ਹੋ ਸਕਦਾ ਇੱਕੀ ਦੁੱਕੀ ਕੋਈ ਮਾੜਾ ਮੋਟਾ ਮਾਰ ਜੇ, ਪਰ ਪਟਾਕਾ ਨਹੀਂ ਵੱਜ ਸਕਦਾ, ਹੈ ਨਾ, ਤੇਲ ਤੂੜ ਜੇ ਪਿਆ ਹੋਵੇ ਤਾਂ ਵੱਜ ਸਕਦਾ। ਬਾਕੀ ਆਪਾਂ ਜਦੋਂ ਕਿਲਰ ਸਵਿੱਚ ਤੋਂ ਬੰਦ ਕਰਦੇ ਹਾਂ BS6 'ਚ, ਅਤੇ ਆਪਣਾ ਤੇਲ ਡਿਲੀਵਰ ਨਹੀਂ ਹੁੰਦਾ ਅਤੇ ਉਹ ਪਟਾਕਾ ਨਹੀਂ ਵੱਜਦਾ। ਬਾਕੀ ਬੁਲਟਾਂ 'ਚ BS3 ਅਤੇ BS4 'ਚ ਇਹ ਮਕੈਨਿਜ਼ਮ ਆ ਵੀ ਆਪਾਂ ਕਿਲਰ ਸਵਿੱਚ ਨੂੰ ਭਾਵੇਂ ਔਨ ਕਰੀਏ ਭਾਵੇਂ ਔਫ, ਇਹਦੇ ਜਿਹੜੀ ਮੋਟਰ ਆ, ਮਤਲਬ ਇਹਦੀ ਜਿਹੜੀ ਪੰਪ ਹੁੰਦਾ, ਇਹਦੇ 'ਚ ਕੋਈ ਪੰਪ ਨਹੀਂ ਹੁੰਦਾ, ਇਹ 'ਚ ਤੇਲ ਕਾਰਬੋਰੇਟਰ ਜਿਹੜਾ ਇੰਜਨ ਨੂੰ ਸਪਲਾਈ ਕਰਦਾ ਰਹਿੰਦਾ, ਬੰਦ ਹੋਣ 'ਤੇ ਵੀ ਕਰਦਾ ਰਹਿੰਦਾ, ਹੈ ਨਾ, ਅਤੇ ਤਾਂ ਕਰਕੇ ਇਹਦੇ 'ਚ ਪਟਾਕਾ ਵੱਜ ਜਾਂਦਾ। ਅਤੇ ਇਹਦੀ ਇੱਕ ਅਲੱਗ ਵੀਡੀਓ ਆਪਾਂ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਚਾਹੀਦੀ ਹੋਈ BS6 'ਚ ਕਿਵੇਂ ਆਪਾਂ ਕਰ ਸਕਦੇ ਹਾਂ ਸੈਟਿੰਗ ਵੀ ਪਟਾਕਾ ਵੱਜੇ, ਹੈ ਨਾ, ਕਿਉਂਕਿ ਜਦੋਂ ਆਪਾਂ ਇੱਥੋਂ ਬੰਦ ਕਰਦੇ ਹਾਂ ਤਾਂ ਸਾਰਾ ਹੀ ਬੰਦ ਹੋ ਜਾਂਦਾ, ਉਹਦਾ ਪੰਪ ਵੀ ਬੰਦ ਹੋ ਜਾਂਦਾ, ਮੋਟਰ ਜਿਹੜਾ ਅੱਗੇ ਤੇਲ ਨੂੰ ਡਿਲੀਵਰ ਕਰਦਾ, ਹੈ ਨਾ, ਇੰਜਨ ਤੱਕ ਕਾਰਬੋਰੇਟਰ 'ਚੋਂ, ਅਤੇ ਤਾਂ ਕਰਕੇ ਉਹ ਪਟਾਕਾ ਨਹੀਂ ਵੱਜਦਾ ਹੈਗਾ। ਅਤੇ ਜੇ ਤੁਹਾਨੂੰ ਚਾਹੀਦੀ ਆ ਵੀਡੀਓ ਆਪਾਂ ਨੈਕਸਟ ਟੋਪਿਕ 'ਤੇ ਇੱਥੇ ਵੀਡੀਓ ਬਣਾ ਦਾਂਗੇ BS6 ਵਿੱਚ ਕਿਵੇਂ ਪਟਾਕਾ ਵੱਜਦਾ, ਕੀ ਲੱਗਦਾ ਉਹਦੇ, ਬਾਕੀ ਮਕੈਨਿਕਮ ਸਾਰਿਆਂ ਦਾ ਸੇਮ ਹੁੰਦਾ, ਮਤਲਬ ਤੇਲ ਇੰਜਨ ਨੂੰ ਚਾਹੀਦਾ ਹੁੰਦਾ, ਅਤੇ ਤਾਂ ਕਰਕੇ ਹੀ ਪਟਾਕਾ ਵੱਜਦਾ। ਸਪਾਰਕ ਪ੍ਰੋਡਿਊਸ ਦਾ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ ਜਦੋਂ, ਜਿਵੇਂ ਇਹ ਆਹੋ ਔਫ ਹੋ ਗਿਆ, ਔਫ ਹੋਣ ਸਾਰ ਤੇਲ ਤਾਂ ਪੂਰਾ ਆ ਜਾਂਦਾ ਇਹਦੇ ਅੰਦਰ, ਪਰ ਇਹ ਮਤਲਬ ਪੂਰੀ ਉਹਦੀ ਖਪਤ ਨਹੀਂ ਕਰ ਪਾਉਂਦਾ, ਮਤਲਬ ਇਹ ਵਿੱਚ ਪਿਆ ਰਹਿੰਦਾ ਤੇਲ ਦੇ, ਹੈ ਨਾ। ਅਤੇ ਜਦੋਂ ਇੱਕੋ ਦਮ ਆਪਾਂ ਇਹਨੂੰ ਰੇਸ ਦਿੱਤੀ ਹੁੰਦੀ ਆ, ਆਪਾਂ ਇੱਕੋ ਦਮ ਇਹਨੂੰ ਔਨ ਕਰਦੇ ਹਾਂ, ਅਤੇ ਉਸ ਤੋਂ ਬਾਅਦ 'ਚੋਂ ਜਿਹੜੇ ਸਪਾਰਕ ਪਲੱਗ ਨੇ ਆਪਣੇ, ਇੱਕ ਇੱਧਰ ਅਤੇ ਇੱਕ ਪਰਲੇ ਪਾਸੇ ਲੱਗਿਆ ਹੋਇਆ BS6 ਦੇ, ਉਹ ਵੀ ਇੱਕ ਹੀ ਆ, ਹੈ ਨਾ, ਟਵਿਨ ਸਪਾਰਕ ਨਹੀਂ ਹੈਗਾ। ਅਤੇ ਜਿਹੜਾ ਆਪਣੇ ਪਲੱਗ ਹੁੰਦਾ ਉਹ ਜਦੋਂ ਕਰੰਟ ਜਨਰੇਟ, ਇੱਕੋ ਦਮ ਪਹਿਲਾਂ ਬੰਦ ਹੁੰਦਾ, ਦੇਖੋ ਤੇਲ ਉਹਦੇ ਵਿੱਚ ਇਕੱਠਾ ਹੋਇਆ ਹੁੰਦਾ, ਗੈਸ ਅਤੇ ਏਅਰ ਦਾ ਮਤਲਬ ਹਵਾ ਅਤੇ ਪੈਟਰੋਲ ਦਾ ਜਿਹੜਾ ਮਿਕਸਚਰ ਬਣਿਆ ਹੁੰਦਾ, ਪਰ ਉਹ ਕਿਤੇ ਨਾ ਕਿਤੇ ਯੂਜ਼ ਨਹੀਂ ਹੋਇਆ ਹੁੰਦਾ, ਹੈ ਨਾ, ਬਹੁਤ ਸਾਰਾ ਬਣ ਜਾਂਦਾ ਅਤੇ ਹੈੱਡ ਦੇ ਅੰਦਰ। ਅਤੇ ਜਦੋਂ ਉਹ ਆਪਾਂ ਔਨ ਕਰਦੇ ਹਾਂ ਇੱਥੋਂ, ਮਤਲਬ ਦੁਬਾਰਾ ਬੁਲਟ ਨੂੰ ਸਟਾਰਟ ਕਰਦੇ ਹਾਂ ਬੰਦ ਕਰਕੇ, ਅਤੇ ਆਹ ਜਿਹੜਾ ਕਰੰਟ ਆ ਇਹ ਜਦੋਂ ਚਿੰਗਿਆਰੀ ਉੱਠਦੀ ਆ ਉਹਦੇ ਵਿੱਚ, ਫਿਰ ਉਹ ਬਹੁਤ ਵੱਡੀ ਮਾਤਰਾ ਵਿੱਚ ਜਿਹੜਾ ਤੇਲ ਇਕੱਠਾ ਹੋਇਆ ਹੁੰਦਾ ਨਾ, ਉਹਨੂੰ ਇੱਕੋ ਦਮ ਗੈਸ ਬਣਾ ਕੇ ਅਤੇ ਇੱਕੋ ਦਮ ਵੇਸਟ ਗੈਸ ਦੇ ਥਰੂ ਉਹਨੂੰ ਬਾਹਰ ਕੱਢਦਾ, ਅਤੇ ਉਹੀ ਆਪਣਾ ਪਟਾਕਾ ਵੱਜਦਾ, ਜਿਹਦੇ ਨਾਲ ਹੈੱਡ 'ਤੇ ਆਪਣੇ ਇਹਨੂੰ ਦਿੱਕਤ ਪੈਂਦੀ ਆ ਕਈ ਵਾਰ, ਮਤਲਬ ਇਹ ਵੀ ਖਰਾਬ ਹੋਣ ਦਾ ਡਰ ਰਹਿੰਦਾ ਜ਼ਿਆਦਾ ਪਟਾਕੇ ਮਾਰਨ ਨਾਲ, ਕਈ ਕਹਿੰਦੇ ਇੰਜਨ ਬਹਿ ਗਿਆ ਜਾਂ ਫਿਰ ਉਹ ਸਾਰੀਆਂ ਮਤਲਬ ਸੱਚੀਆਂ ਗੱਲਾਂ ਨੇ, ਇੰਪੈਕਟ ਕਿਤੇ ਨਾ ਕਿਤੇ ਬੁਲਟ 'ਤੇ ਪੈਂਦਾ, ਹੈ ਨਾ, ਪਟਾਕਿਆਂ ਨਾਲ, ਕਿਉਂਕਿ ਜਿੰਨੇ ਆਪਾਂ ਪਟਾਕੇ ਮਾਰਾਂਗੇ ਇੱਕੋ ਦਮ ਮਕੈਨਿਜ਼ਮ ਤਾਂ ਯਾਰ ਉਹੀ ਆ, ਹੈ ਨਾ, ਜਿਵੇਂ ਚੱਲਦਾ। ਬਾਕੀ ਆਪਾਂ ਬਣਾ ਲਏ ਪਟਾਕੇ ਏਜੰਸੀ ਵਾਲਿਆਂ ਨੇ ਜਾਂ ਫਿਰ ਸ਼ੋਰੂਮ ਨੇ, ਰੋਇਲ ਵਿਲਡ ਨੇ ਤਾਂ ਨਹੀਂ ਕਿਹਾ ਵੀ ਪਟਾਕੇ ਮਾਰੋ, ਹੈ ਨਾ, ਅਤੇ ਮੈਂ ਰਿਕਮੈਂਡ ਨਹੀਂ ਕਰਦਾ। ਬਾਕੀ ਮੈਂ ਤੁਹਾਨੂੰ ਇੱਕ ਨੌਲੇਜ ਦੇ ਬੇਸਿਸ 'ਤੇ, ਹੈ ਨਾ, ਤੁਹਾਨੂੰ ਦੱਸ ਰਿਹਾ ਵੀ ਕਿਵੇਂ ਕਿਵੇਂ ਵਰਕ ਕਰਦਾ ਅਤੇ ਕਿਵੇਂ ਪਟਾਕਾ ਵੱਜਦਾ। ਅਤੇ ਆਹ ਸੀ ਜੀ ਅੱਜ ਦੀ ਵੀਡੀਓ, ਮੈਨੂੰ ਲੱਗਦਾ ਕਾਫੀ ਲੰਬੀ ਹੋ ਚੁੱਕੀ ਆ, ਹੈ ਨਾ, ਅਤੇ ਜਿਹਨੇ ਜਿਹਨੇ ਵੀਰਾਂ ਨੇ ਦੇਖੀ ਆ, ਜਿਹਨਾਂ ਨੂੰ ਯੂਜ਼ਫੁੱਲ ਲੱਗੀ ਮਾੜੀ ਜਿਹੀ, ਉਹ ਕਮੈਂਟ ਕਰਕੇ ਦੱਸਿਓ, ਅਤੇ ਆਪਾਂ ਅਗਲਾ ਵੀ ਕੋਈ ਵਧੀਆ ਵੀਡੀਓ ਲੈ ਕੇ ਆਵਾਂਗੇ। ਇਹ BS4 ਆ, ਅਗਲੀ ਵੀਡੀਓ ਆਪਾਂ BS6 'ਤੇ ਸ਼ਾਇਦ ਲੈ ਕੇ ਆਈਏ ਸਟੈਂਡਰਡ 'ਤੇ, ਅਤੇ ਉਹਦਾ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਪਟਾਕਾ ਵੱਜਦਾ, ਕਿਉਂ ਨਹੀਂ ਵੱਜਦਾ ਅਤੇ ਕੀ ਕਾਰਨ ਨੇ, ਅਤੇ ਕੀ ਆਪਾਂ ਉਹਦੇ ਲਈ ਜਗਾੜ ਲਾ ਸਕਦੇ ਹਾਂ, ਹੈ ਨਾ, ਮਾਰਨ ਵਾਸਤੇ ਪਟਾਕਾ। ਅਤੇ ਇਹ ਆ ਜੀ ਸਾਰੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਆਈ ਆ ਤਾਂ ਠੋਕੋ ਲਾਈਕ ਸ਼ੇਅਰ ਅਤੇ ਕਰੋ ਚੈਨਲ ਨੂੰ ਸਬਸਕ੍ਰਾਈਬ, ਇੱਦਾਂ ਦੀਆਂ ਨਵੀਆਂ ਨਵੀਆਂ ਅਪਡੇਟ ਲੈ ਕੇ ਆਉਂਦੇ ਰਹਾਂਗੇ, ਅਤੇ ਕਈ ਵੀ
ਕ੍ਰਿਮੀਨਲ ਸੀਗੇ ਉਹਨਾਂ ਨੇ ਮਤਲਬ ਇਹ ਅੰਜਾਮ ਦਿੱਤਾ ਸਾਰਾ ਹੈ ਨਾ ਅਤੇ ਕਿਤੇ ਨਾ ਕਿਤੇ ਰਗੜਿਆ ਉਹ ਬੰਦਾ ਵੀ ਗਿਆ ਵਿੱਚ ਵਿਚਾਰਾ ਵੀ ਜਿਹਦੀ ਗੱਡੀ ਸੀਗੀ ਪਰ ਉਹਨੇ ਮਤਲਬ ਵਿਚਾਰੇ ਨੇ ਤਾਂ ਵੇਚਣ ਵਾਸਤੇ ਪਾਈ ਸੀ ਨਾ ਉਹਦੀ ਗੱਡੀ ਗਈ ਸੀ ਨਾ ਕੁਛ ਉਹਦਾ ਨੰਬਰ ਪਲੇਟ ਟਰੇਸ ਕਰਕੇ ਉਹਨਾਂ ਨੇ ਡੁਪਲੀਕੇਟ ਨੰਬਰ ਪਲੇਟ ਬਣਵਾ ਕੇ ਅਤੇ ਉਹਦਾ ਫਾਇਦਾ ਚੱਕ ਕੇ ਅਤੇ ਉਹਨੂੰ ਇੱਦਾਂ ਕਰਤਾ ਹੈ ਨਾ ਅਤੇ ਤਾਂ ਕਰਕੇ ਕਿਤੇ ਨਾ ਕਿਤੇ ਮੈਨੂੰ ਕਰਨਾ ਪਿਆ ਸਿਕਿਉਰਿਟੀ ਰੀਜ਼ਨ ਕਰਕੇ ਬਾਕੀ ਵੀਡੀਓ ਯੂਜ਼ਫੁੱਲ ਲੱਗੀ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਚੈਨਲ ਨਾਲ ਜੁੜੋ ਵੱਧ ਤੋਂ ਵੱਧ ਜਿੰਨੇ ਹੋ ਸਕਦੇ ਆ ਅਤੇ ਆਪਾਂ ਇੱਦਾਂ ਦਾ ਬੜਾ ਵਧੀਆ ਵਧੀਆ ਕੰਟੈਂਟ ਲੈ ਕੇ ਆਉਂਦੇ ਰਹਾਂਗੇ ਅਤੇ ਮਿਲਦੇ ਹਾਂ ਫਿਰ ਅਨਦਰ ਵੀਡੀਓ 'ਤੇ ਲੈ ਕੇ BS6 ਬੁਲਟ ਅਤੇ ਉਹਦੇ ਤੱਕ ਟੇਕ ਕੇਅਰ ਜੀ ਬਾਏ ਬਾਏ।